अस्सलाम वालेकुम जी, शमशाद गनी हाजिर। खबरां लैके हेडलाइंस स्कॉटलैंड दी, यूके दी, कुछ विच दूसरी दुनिया दी भी। अज 31 मई आखिरी दिहाड़ा जे मई दा, बहुत सारे अखबार में चुके हैं। सब तो पहला सारे अखबारों से साढ़े जनाब वजीर आजम की सीक्रेट शादी की खबर है जी। ए बोरिस जॉनसन, कैरी जॉनसन, उन्होंने सीक्रेट ब्याह कर लिया, तो जी शादी की पार्टी है वह अगले साल जून जुलाई रखेंगे। फोटो तो है जी, नंगे पैर घाट फिर रही है। मेरा ख्याल उन्होंने सुन लिया होना, साढ़े एशियन कहते होंगे ना, ए नंगे पैर तरेल के उत्ते फिरो तो थोड़ी अखा लिए अच्छा होंगे। सो दैट्स गुड न्यूज़। बहुत बहुत मुबारक जी साढ़े वजीर आजम वाइफ ना, एक बच्चा भी है। अच्छा जी, टेस्ट ऑफ फ्रीडम, ब्रिटिश हेड फॉर द बीच। इतनी गर्मी सी, 22 डिग्री। अज मंडे, अज बैंक हॉलीडे, सो फ्राइडे सैटरडे बड़ा ही अच्छा बिजनेस सी हर एक का। सारी दुनिया बाहर निकली सी बच्चों को लैके, सो हर कोई बीच पर पहुंचे। देखो कितने बिजी, वेरी वेरी बिजी बीचिस। सो दैट्स ग्रेट, बच्चों ने खूब इंजॉय की छुट्टियां। होप फॉर द फ्रीडम बाय दिस वीकेंड। स्विनी हिंट्स, ग्लासगो इज सेट टू लेवल, लीव लेवल 3, पेविंग वे फॉर स्कॉटलैंड वाइड रिकवरी एट लास्ट। हाँ जी, शुक्र अल्लाह का अदा करेंगे कि इस वीकेंड से ग्लासगो भी आ जाएगा फिर लेवल 2 से, बाकी सारे शहर जड़े ने वो मूव हो जाएंगे लेवल 1 से इंशाल्लाह ताला, एंड स्कॉटलैंड विल गो ऑन लेवल 2। चलो गुड न्यूज़ है, बिजनेस का बेड़ा गर्क हो गया, गुड न्यूज़। लॉकडाउन में ईजीज, लॉकडाउन में ईज एज 2 मिलियन गेट बोथ जॉब्स। हाँ जी, बहुत सारे लोगों को दो दो इंजेक्शन लग चुके हैं, 2 मिलियन से ज्यादा। सो स्टर्जेंट रूल ऑन लिफ्टिंग ऑफ कोविड रिस्ट्रिक्शन, इंशाल्लाह आज मेरा ख्याल निकला स्टर्जेंट तकरीर करेगी ते दसेगी कि स्कॉटलैंड जड़ा है उते निकल आया बाहर इंशाल्लाह ताला, लेवल 1 च चले जाएंगे ज्यादा सिटीज ते ग्लासगो जड़ा इंशाल्लाह ताला लेवल 2 च मूव हो जाएगा दिस वीकेंड। दैट्स ग्रेट न्यूज के तकरीबन अद्धे तो ज्यादा लोगों को डबल डोज लग चुकी है, सो दे कैन इंजॉय, वेल डन स्कॉटलैंड। The Herald, double registration reveals power struggle inside SNP, Treasurer and Independence task force chief quit, exposing party tensions। लो जी, भावें पाकिस्तान है ते भावें स्कॉटलैंड है, यूके है, पार्टियां च सियासतबाजियां च यही कुछ ही होंदा है कि एक हफ्ते दे विच इन्हां दे दो मिनिस्टर ने इस्तीफा दे दिता है। बस मजे की गल तो यह है ना, जिससे उन्होंने कुछ करप्शन या गलत नजर आता है वो आपे जगह छड़ देंगे ने कि असी नहीं इस सिस्टम के नाल चल सकते। तो डबल रजिस्ट्रेशन हो रही थी, मैं कहा पैसे पूसे कट्ठे करने लई SNP दे विच, तो दो जिहड़े सीगे इन्हां दा ट्रेजर ते जिहड़ा इंडिपेंडेंस टास्क फोर्स दा चीफ सी, दोनों निकल गए कहिंदे ना भाई असी नहीं, तुसीं आपे संभालो। उन्होंने फेसबुक ते जाके पब्लिकली क्विट किया, असी नहीं काम करना, ते अपने मर जांदे ने कुर्सी नहीं छड्डदे। डेली रैकेट की कह रहा, kids tell of uni worries, exams shambles, furious people fear unfair grade system will limit their future। हाँ जी, बच्चे कह रहे हैं कि लोग जो ने अप्रोच कर रहे हैं एग्जामिनर्स नू, ते सानू फिकर है कि साडे नाल फेयर नहीं होना है इस साल, ते सानू फिर यूनिवर्सिटियां विच दाखले लई काफी जो ना परेशानी पेश आनी है। सो इस तरह नहीं होना चाहिए, बस चलो लॉकडाउन से निकलेंगे तो सारा कुछ बैक टू नॉर्मल हो जाएगा। अच्छा जी, दी सन, हेट किलर्स पिक्चर ऑफ इवल, ओ माय गॉड, पिक्चर ही देखो कितनी भैड़ी बनाई है। ए बंदा जी, एदा नाम है इमरान बॉल्डी शाहत। इन्हें एक गोरा बच्चा सीगा डोनल्ड क्रिस, 15 ईयर ओल्ड, उन्हों चार पाकिस्तानी मुंडिया ने रल के इतने पोलकशील उन्हें बहुत बुरी तरह उन्होंने कतल किया सीगा, उन्हें अखा कड़िया, उन्होंने अग लाती उसकी बॉडी नू, बहुत बैड इंप्रेशन होया साढ़े यंगस्टर्स का इस वाकये तो बाद, रियली सैड। अच्छा, उन्हें जेल में बैठे ने ना चार पेंटिंग्स बनाईया तो ईबे ते चढ़ा दित्तियां, तो वह फिर लोग जड़े ने ते जड़े एक्सपर्ट्स ने वह कहते हैं कि लोगों को अपसेट करनगे हैं पेंटिंग्स। इंसान के जो दिल च ज़हन च हुंदा ना उही उसकी पेंटिंग तो उसके आर्ट च नज़र आता है, सो दीज आर रियली बैड पेंटिंग्स। सो लोग वरिड ने कि इन्हों सेल तो हटा दिता जाए, ठीक है जी, रियली सैड। अच्छा जी, हुण आखिरी अखबार में चुकिया
our favorite evening times. ਇਹ ਤਾਂ ਸਾਡੇ ਗਲਾਸਗੋ ਦਾ ਨਾ ਗਲਾਸਗੋ ਈਵਨਿੰਗ ਟਾਈਮਸ ਓਕੇ ਕੀ ਕਹਿੰਦੇ ਹਾਈ ਸਪੀਡ ਚੇਸ ਡਰਾਈਵਰ ਫਲੀਟ ਫਰੋਮ ਕੋਪਸ ਇਨ ਫੀਅਰ ਆਫ ਅਟੈਕ ਦ ਮੈਨ ਸਮੈਸ਼ਡ ਇਨ ਟੂ ਟੂ ਵਹੀਕਲਸ ਡਿਊਰਿੰਗ ਪਰਸਿਊ ਅੱਛਾ ਜੀ ਮੁੰਡਾ ਅਬਾਊਟ 30-31 ਈਅਰ ਯੰਗਸਟਰ ਸੀਗਾ ਉਹ ਆਪਣੀ ਚਿੱਟੀ ਗੱਡੀ 'ਤੇ ਗਿਆ ਰਾਊਂਡ ਅਬਾਊਟ 'ਤੇ ਸਿੱਧਾ ਹੀ ਵਿੱਚ ਅਤੇ ਪੁਲਿਸ ਕਾਰ ਜਿਹੜੀ ਸੀਗੀ ਪ੍ਰੋਪਰ ਪੁਲਿਸ ਕਾਰ ਉਹ ਤਾਂ ਅੱਗੇ ਆ ਗਿਆ ਨਾ ਪੁਲਿਸ ਵਾਲਿਆਂ ਨੂੰ ਆਪਣੀ ਗੱਡੀ ਫੋਰਨ ਰੋਕਣੀ ਪਈ ਨੇ ਅਤੇ ਉਹਦੇ ਵਿੱਚ ਵੱਜਣੀ ਸੀ ਸੋ ਪੁਲਿਸ ਵਾਲਿਆਂ ਨੇ ਉਸੇ ਵੇਲੇ ਆਪਣੀਆਂ ਲਾਈਟਾਂ ਔਨ ਕੀਤੀਆਂ ਸਾਇਰਨ ਵਜਾਏ ਉਹਦੇ ਪਿੱਛੇ ਲੱਗ ਗਏ ਕਿ ਰੁਕ ਉਹ ਰੁਕਿਆ ਹੀ ਨਹੀਂ ਉਹਦੇ ਮਗਰ ਦੌੜੇ ਚੰਗਾ ਠੀਕ ਹੈ ਪੋਲਿਸ ਚੀਜ਼ ਉੱਥੇ ਪਹੁੰਚ ਗਏ ਉਹ ਉਹਨੇ ਬਹੁਤ 60 ਦੀ ਸਪੀਡ 'ਤੇ ਗੱਡੀ ਭਜਾਈ ਜਿੱਥੇ 30 ਹੁੰਦਾ ਹੈ ਇੰਨਾ ਬਿਜ਼ੀ ਏਰੀਆ ਹੈਗਾ ਨਿਟ ਸ਼ੀਲਡ ਰੋਡ ਇੱਥੇ ਆ ਕੇ ਫਿਰ ਜਦੋਂ ਫਿਰ ਡੈਡ ਐਂਡ 'ਤੇ ਆ ਗਿਆ ਰੁਕਣਾ ਪਿਆ ਫਿਰ ਪੈਦਲ ਦੌੜ ਪਿਆ ਪੁਲਿਸ ਵਾਲਿਆਂ ਨੇ ਫੜਿਆ ਅਤੇ ਕਹਿੰਦਾ ਮੈਂ ਤਾਂ ਡਰਾਈਵਰ ਹੀ ਨਹੀਂ ਸੀ ਐਨੀਵੇ ਉਹਨਾਂ ਨੂੰ ਸਮੈਲ ਆ ਰਹੀ ਸੀ ਕਿ ਇਹਨੇ ਸ਼ਰਾਬ ਪੀਤੀ ਹੋਈ ਹੈ ਉਹਨੂੰ ਲੈ ਗਏ ਜੇਲ੍ਹ ਵਿੱਚ ਉਹਨੂੰ ਕਿਹਾ ਕਿ ਆਪਣਾ ਦੇ ਜਿਹੜਾ ਬ੍ਰੈਥ ਦਾ ਦੇਣਾ ਹੁੰਦਾ ਨਾ ਟੈਸਟ ਉਹਨੇ ਨਹੀਂ ਦਿੱਤਾ ਬਹਰਹਾਲ ਕਹਿੰਦਾ ਕਿ ਮੈਂ 1 ਘੰਟਾ ਪਹਿਲਾਂ ਥੋੜ੍ਹੀ ਜਿਹੀ ਪੀਤੀ ਸੀਗੀ ਉਹਨੇ ਸੋਚਿਆ ਹੁਣ ਆਲ ਬੀ ਫਾਈਨ ਲੇਕਿਨ ਨਹੀਂ ਇੱਥੇ ਜ਼ੀਰੋ ਟੋਲਰੈਂਸ ਹੈ ਸ਼ਰਾਬ ਦੇ ਬਾਰੇ ਜ਼ੀਰੋ ਟੋਲਰੈਂਸ ਹੈ ਤੁਸੀਂ 1 ਪੈਗ ਲਾ ਕੇ ਵੀ ਨਹੀਂ ਡਰਾਈਵਿੰਗ ਕਰ ਸਕਦੇ ਅਤੇ ਉਹਨੂੰ ਪਹਿਲਾਂ ਵੀ ਸਜ਼ਾਵਾਂ ਸਜ਼ਾਵਾਂ ਹੋਈਆਂ ਸੀ ਇਸ ਤੋਂ ਫਿਰ ਉਹਨੂੰ ਤਾਂ ਪਾ ਦਿੱਤਾ ਜੇਲ੍ਹ ਦੇ ਵਿੱਚ ਨਾ ਉਹਦੇ ਵਕੀਲ ਨੇ ਅਤੇ ਉਹਨੇ ਬਥੇਰਾ ਰੌਲਾ ਪਾਇਆ ਮੇਰਾ ਅੰਕਲ ਜਿਹੜਾ ਉਹਨੂੰ ਮੋਬਿਲਿਟੀ ਇਸ਼ੂ ਹੈ ਵੀਲ ਚੇਅਰ 'ਤੇ ਹੈ ਮੇਰੀ ਮਾਂ ਜਿਹੜੀ ਹੈ ਉਹਨੂੰ ਕੈਂਸਰ ਹੈ ਮੈਂ ਉਹਨਾਂ ਦਾ ਇਕੱਲਾ ਕੇਅਰਰ ਹਾਂ ਮੈਂ ਉਹਨਾਂ ਦਾ ਖਿਆਲ ਰੱਖਦਾ ਵਾਂ ਤੁਸੀਂ ਮੈਨੂੰ ਜੇਲ੍ਹ ਨਹੀਂ ਕਰ ਸਕਦੇ ਉਹਨਾਂ ਨੇ ਕਿਹਾ ਨਹੀਂ ਨਹੀਂ ਇਤਨੀ ਡੇਂਜਰਸ ਡਰਾਈਵਿੰਗ ਤੂੰ ਆਵਾਮ ਵਾਸਤੇ ਖਤਰਾ ਹੈ ਅਤੇ ਇਸ ਤੋਂ ਤੈਨੂੰ ਬਥੇਰੇ ਅੱਗੇ ਚਾਂਸਿਸ ਦਿੱਤੇ ਨੇ ਪੁੱਤ ਤੂੰ ਹੁਣ ਚੱਲ ਜੇਲ੍ਹ ਦੇ ਵਿੱਚ ਉਹਨੂੰ 8 ਮਹੀਨੇ 4 ਦਿਨ ਵਾਸਤੇ ਮੇਰੇ ਖਿਆਲ ਉਹਨੂੰ ਜੇਲ੍ਹ ਪਾਈ ਨਾਲੇ ਉਹਦਾ ਡਰਾਈਵਿੰਗ ਲਾਇਸੈਂਸ ਲੈ ਲਿਆ ਉਹ ਜਦੋਂ ਬਾਹਰ ਨਿਕਲੇਗਾ ਉਹਨੂੰ ਦੁਬਾਰਾ ਰੀਸਿਟ ਵੀ ਕਰਨਾ ਪਏਗਾ ਉਹਨੂੰ ਬੈਨ ਕਰ ਦਿੱਤਾ ਫੋਰ 9 ਈਅਰਸ ਐਂਡ 4 ਮੰਥਸ ਮੇਰਾ ਖਿਆਲ ਜਿੰਨੀ ਦੇਰ ਜੇਲ੍ਹ 'ਚ ਰਹੇਗਾ ਉਹ ਟਾਈਮ ਵਿੱਚ ਡਿਸਟ੍ਰਿਕਟ ਕਰ ਗਏ ਇਹਦਾ ਮਤਲਬ ਨੀਅਰਲੀ 10 ਈਅਰਸ ਵਾਸਤੇ ਉਹਨੂੰ ਬੈਨ ਕੀਤਾ ਗਿਆ ਸੋ ਦੈਟਸ ਅ ਲੈਸਨ ਫੋਰ ਯੰਗਸਟਰਸ ਬੰਦੇ ਦੇ ਪੁੱਤਰ ਬਣ ਜਾਓ ਅਤੇ ਨਹੀਂ ਤਾਂ ਫਿਰ ਜਦੋਂ ਇਤਨੀ ਵਾਰੀ ਵਾਰਨਿੰਗਸ ਪਹਿਲਾਂ ਮਿਲ ਚੁੱਕੀ ਹੋਵੇ ਕੁਛ ਸ਼ਰਮ ਹਯਾ ਕਰੋ ਕਿ ਤੁਹਾਡੀ ਫੈਮਿਲੀ ਤੁਹਾਡੇ 'ਤੇ ਡਿਪੈਂਡ ਕਰ ਰਹੀ ਹੋਵੇ ਤੁਹਾਡੀ ਮਾਂ ਕੈਂਸਰ ਦੀ ਮਰੀਜ਼ ਹੈ ਐਂਡ ਯੂ ਆਰ ਨੋ ਬਿਹੇਵਿੰਗ ਮੈਨੂੰ ਤਾਂ ਇਸ ਤਰ੍ਹਾਂ ਲੱਗਦਾ ਵੈਸੇ ਘਰ ਘਰ ਦਾ ਇਹੀ ਮਸਲਾ ਹੈ ਯੰਗਸਟਰਸ ਦੇ ਡੋਂਟ ਲਿਸਨ ਉਹਨਾਂ ਨੂੰ ਆਪਣੀ ਸਪੀਡਾਂ ਮਾਰਨਾ ਪਈ ਜਦੋਂ ਪਤਾ ਹੈ ਕਿ ਤੁਸੀਂ ਡਰਿੰਕ ਕਰਕੇ ਡਰਾਈਵਿੰਗ ਨਹੀਂ ਕਰ ਸਕਦੇ ਹੈ ਸੋ ਹੀ ਬ੍ਰੋਕ ਦੀ ਲੋ ਸੋ ਹੀ ਵਿਲ ਫੇਸ ਦੀ ਮਿਊਜ਼ਿਕ ਨਾਓ ਠੀਕ ਹੈ ਭਾਵੇਂ ਮਾਂ ਮਰ ਰਹੀ ਹੈ ਭਾਵੇਂ ਚਾਚਾ ਮਰ ਰਿਹਾ ਉਹ ਉਹਦੀ ਜਿਹੜੀ ਸਜ਼ਾ ਬਣਦੀ ਸੀ ਉਹ ਉਹਨੂੰ ਦਿੱਤੀ ਗਈ ਹੈ ਚੱਲ ਵੀ ਪੁੱਤਰ 8-9 ਮਹੀਨੇ ਲਈ ਜੇਲ੍ਹ ਵਿੱਚ ਅਤੇ 10 ਮਹੀਨੇ ਲਈ ਤੇਰਾ ਡਰਾਈਵਿੰਗ ਲਾਇਸੈਂਸ ਬੈਨਡ ਚਲੋ ਆ ਜਾਏਗਾ ਬਾਅਦ 'ਤੇ ਕੁਛ ਹੋਸ਼ ਆ ਜਾਏਗੀ ਐਨੀਵੇ ਉਮੀਦ ਹੈ ਤੁਹਾਨੂੰ ਮੇਰੀਆਂ ਖਬਰਾਂ ਅੱਛੀਆਂ ਲੱਗੀਆਂ ਹੋਣਗੀਆਂ ਆਪਣਾ ਅਤੇ ਆਪਣੇ ਬੱਚਿਆਂ ਦਾ ਬਹੁਤ ਖਿਆਲ ਰੱਖਣਾ ਅਤੇ ਯੰਗਸਟਰਸ ਤੁਹਾਡੀ ਮਿਹਰਬਾਨੀ ਹੈ ਆਪਣੇ ਘਰ ਵਾਲਿਆਂ ਦਾ ਕੁਛ ਖਿਆਲ ਕਰ ਲਓ ਆਪਣੇ ਮਾਂ ਬਾਪ ਦਾ ਖਿਆਲ ਕਰ ਲਓ ਜੇਲ੍ਹ ਜਾ ਕੇ ਐਵੇਂ ਬੁੱਢੇ ਮਾਂ ਬਾਪ ਵਿਚਾਰਿਆਂ ਨੂੰ ਪਰੇਸ਼ਾਨੀਆਂ ਲੋਕਾਂ ਦੇ ਸਿਰ 'ਤੇ ਸੁੱਟਣ ਉਹ ਮਾਂ ਨੇ ਜਿਹੜਾ ਕੋਈ ਥੋੜ੍ਹਾ ਜਿਉਣਾ ਸੀ ਨਾ ਉਹ ਤੁਹਾਡੇ ਦੁੱਖ ਨਾਲ ਹੁਣ ਟਾਈਮ ਤੋਂ ਪਹਿਲਾਂ ਹੀ ਵਿਚਾਰੀ ਹੋਰ ਮਰ ਜਾਏਗੀ ਇਟਸ ਰੀਅਲੀ ਸੈਡ ਨਿਊਜ਼ ਓਕੇ ਜਰਾ ਵਿਆਲੀ ਆਪਣਾ ਖਿਆਲ ਰੱਖਣਾ ਖਬਰਾਂ ਲੈ ਕੇ ਇਨਸ਼ਾ ਤਾਲਾ ਅਗਲੇ ਮੰਡੇ ਫਿਰ ਹਾਜ਼ਰ ਹੋਵਾਂਗੇ ਬਾਜੀ ਸ਼ਮਸ਼ਾਦ ਨੂੰ ਇਜਾਜ਼ਤ ਦਿਓ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਥੈਂਕ ਯੂ ਵੈਰੀ ਮੱਚ ਹਾਂ ਮੈਨੂੰ ਫੀਡਬੈਕ ਬਹੁਤ ਅੱਛੀ ਆਉਂਦੀ ਹੈ ਖਬਰਾਂ ਵਾਲਾ ਸੈਗਮੈਂਟ ਬਹੁਤ ਜ਼ਿਆਦਾ ਪਸੰਦ ਕਰਦੇ ਨੇ ਕੱਲ੍ਹ ਇੱਕ ਆਪਣਾ ਭਾਈ ਹੈ ਇਮਰਾਨ ਅਲੀ ਉਹਨੇ ਮੈਨੂੰ ਕਿਹਾ ਬਾਜੀ ਸ਼ਮਸ਼ਾਦ ਤੁਸੀਂ ਜਿਹੜੇ ਇਮੀਗ੍ਰੇਸ਼ਨ ਵਗੈਰਾ ਦੇ ਮਸਲੇ ਮਸਾਇਲ ਨੇ ਜਾਂ ਲੋਕਾਂ ਨੂੰ ਜਿਨ੍ਹਾਂ ਨੇ ਗ੍ਰਾਂਟ ਅਪਲਾਈ ਕਰਨੀ ਹੁੰਦੀ ਹੈ ਉਹਨਾਂ ਦੇ ਬਾਰੇ ਕੋਈ ਦੱਸੋ ਉਹ ਮੈਂ ਕਿਹਾ ਭਰਾ ਮੈਂ ਤਾਂ ਆਪ ਗ੍ਰਾਂਟ ਨਹੀਂ ਲੈ ਸਕੀ ਅਤੇ ਮੈਂ ਕਿਸੇ ਨੂੰ ਕੀ ਦੱਸਣਾ ਦੂਸਰੀ ਗੱਲ ਕਿ ਇਹ ਟੈਕਨੀਕਲ ਇਸ਼ੂ ਹੁੰਦੇ ਨੇ ਕੋਈ ਐਕਸਪਰਟ ਹੀ ਹੋਵੇ ਤਾਂ ਉਹ ਦੱਸੇ ਮੈਂ ਤਾਂ ਬਸ ਜਿੰਨੀ ਕੁ ਸਮਝ ਲੱਗਦੀ ਉਹਨਾਂ ਕੋਲ ਦੱਸ ਦਿੰਦੀ ਹਾਂ ਲੇਕਿਨ ਪਰ ਤੁਹਾਡੇ ਪਿਆਰ ਦਾ ਬਹੁਤ ਬਹੁਤ ਸ਼ੁਕਰੀਆ ਜਿਹੜੇ ਮੈਨੂੰ ਮੈਸੇਜ ਆਉਂਦੇ ਨੇ ਕਿ ਜੀ ਅਸੀਂ ਤੁਹਾਡਾ ਨਿਊਜ਼ ਵਾਲਾ ਸੈਗਮੈਂਟ ਬਹੁਤ ਪਸੰਦ ਕਰਦੇ ਹਾਂ ਕਿਉਂਕਿ ਲੋਕਾਂ ਕੋਲ ਇਤਨਾ ਟਾਈਮ ਨਹੀਂ ਹੈ ਕਿ ਉਹ 10 ਅਖਬਾਰ ਲੈ ਕੇ ਬੈਠਣਗੇ ਮੈਂ ਤਾਂ ਸ਼ੌਕ ਦੀ ਵਜ੍ਹਾ ਤੋਂ ਬਾਈ ਚਾਂਸ ਲੈ ਕੇ ਬੈਠ ਗਈ ਅਤੇ ਫਿਰ ਉਹ ਕਹਿੰਦੇ ਕਿ ਜਿਸ ਤਰ੍ਹਾਂ ਤੁਸੀਂ ਪੰਜਾਬੀ 'ਚ ਐਕਸਪਲੇਨ ਕਰ ਦਿੰਦੇ ਹੋ ਅਤੇ ਅਸੀਂ ਲੁੱਕ ਫਾਰਵਰਡ ਕਰ ਰਹੇ ਹੁੰਦੇ ਮੰਡੇ ਸਵੇਰੇ ਸਵੇਰੇ ਬਾਜੀ ਸ਼ਮਸ਼ਾਦ ਦਾ ਸੈਗਮੈਂਟ ਆਉਣਾ ਹੈ ਅਤੇ ਸਾਰੀਆਂ ਖਬਰਾਂ ਸਾਨੂੰ ਪੰਜਾਬੀ ਵਿੱਚ ਮੂਜ਼ਬਾਨੀ ਪਤਾ ਲੱਗ ਜਾਣੀਆਂ ਨੇ ਅਤੇ ਮੈਨੂੰ ਵੀ ਬੜਾ ਮਜ਼ਾ ਆਉਂਦਾ ਅਤੇ ਤੁਹਾਡੀ ਵਜ੍ਹਾ ਤੋਂ ਮੈਂ ਵੀ ਪੜ੍ਹ ਲੈਂਦੀ ਹਾਂ ਥੋੜ੍ਹਾ ਜਿਹਾ ਅਤੇ ਅਦਰਵਾਈਜ਼ ਤੁਹਾਨੂੰ ਪਤਾ ਲਾਈਫ ਟੂ ਫਾਸਟ ਇੰਝ ਲੱਗਦਾ ਮੋਬਾਈਲ 'ਤੇ ਸਾਰਾ ਕੁਛ ਹੈ ਲੇਕਿਨ ਮੋਬਾਈਲ 'ਤੇ ਇਹ ਸਾਡੀਆਂ ਪੰਜਾਬੀ ਦੀਆਂ ਖਬਰਾਂ ਨਹੀਂ ਹੁੰਦੀਆਂ ਹੈਗੀਆਂ ਇਹ ਤੁਹਾਨੂੰ ਸਿਰਫ ਮਿਲਣਗੀਆਂ ਸ਼ਮਸ਼ਾਦ ਜੀ ਓਫੀਸ਼ੀਅਲ 'ਤੇ ਬਾਜੀ ਸ਼ਮਸ਼ਾਦ ਕਰੋ ਰੱਬ ਰਾਖਾ।